खांदे रहो खरोड़े ते बने रहो घोड़े इहो सानू पावर वास्ते चाहिए जी। या तो यह चीज़ा खा लो या तो नकली चीज़ा डॉक्टर दी लिखी हुई दवाइया खा लो। मैं 2 साल भाजी अब्रोड ला गया लेकिन जो चीज़ा उत्थे वेखियां फिर अकल आई नहीं। माँ प्यो दी गलां घ्यो दी नालां एवें नहीं जे बने कीमा भुन भुन के कीमा बना बना के बने जे। कहिंदे ना भाजी तेरा कुट कुट के कीमा बना देना जिदा कुटन लगे टाइम लगता ना ऐदा इनू कीमे नू बना लगे कीमा बना लगे टाइम। सत श्री अकाल सारिआं नू जी, मैं तुहाडा अपना छोटा भरा जसमीत सिंह फ्रॉम बब्बी फिश एंड चिकन कॉर्नर क्रिस्टल चौंक कूपर रोड अमृतसर तों। अज भाई तुहानू अपनी अपनी दुकान की शॉप की अपनी जिहड़ी सीक्रेट रैसपी हैगी है जिहनू असीं कहिंदे साडी सिग्नेचर डिश कीमा नान स्पैशल वड्डे ते मोटे करोड़े पावांगे जी। करोड़ियां दा साइज़ चैक कर लो भाजी तुसीं, लोग कहते जी करोड़ा छोटा है 9-9 इंच का तो बड़ा करोड़ा है। सर इन्ने वे करोड़े लैके कितों आने हो? महाराज स्पैशल ही आते साढ़े इन्हों भाई सब तो पहले प्रोसैस होंगे इन्हू जो आते पिछु आते भुजे काले उस तो बाद खुरच के साफ पानी जो 2-3 बारी धो के फिर इन्होंने लाइदा भाजी टक। देखो जी अंदरों सारे वाल वूल सारे इन्होंने उड़ चुके फिर इन्होंने टक लाइदा जॉइंट्स के बीचों जो इन्होंने ग्रीसिंग निकल सके इन्होंने तोड़ ली जी हड्डी। टक कितने कितने लाए जाते भाजी? जिसे जिसे जॉइंट्स होंगे ना देखो ठीक है जोड़ है इतने भी एक विचकार होंगे ठीक है हड्डी यदा सूप चंकी तरह प्रोपर निकल सके भाई। जरा अं ग्रेवी तैयार करी दी लोग कहते ग्रेवी असी ग्रेवी नहीं तैयार करते असी तैयार करी शोरबा शोरबा से ग्रेवी के फर्क होंगे। ग्रेवी के यूज करते लोग ज्यादा टमाटर प्याज असी टमाटर प्याज घट्ट सूप जो अपना होंगे उन्होंने ज्यादा पाई दू शोरबा कहते शोरबा जो वर्ड है उर्दू का वर्ड है। जी खुराक भी हैगी है ना करोड़े यह भी पठाना की खुराक जरा भी यह खावे डॉक्टर तो रिकमेंडेड करते हैं। जी प्रेगनेंट वूमेंस है जिन्हें ऑपरेशन होंगे उन्होंने कहते ताकत वाली चीजा खाओ उन्होंने वास्ते बहुत पावरफुल लगे हैं। या जो भैन भरा सा जिम लाते हैं उन्होंने वास्ते है मसल जो क्रैक हो जाते हैं या जॉइंट्स वास्ते ग्रीसिंग वास्ते या बोन क्रैक हो जाती है। इस तो उत्ते कोई ताकत नहीं है या तो नकली चीज़ा खा लो दवाइया या तो असली चीज़ा खा पाइए। तुम देख सकते हो सारे नीट एंड क्लीन करके असं इन्हों साफ कर लिया हूँ इन्होंने असं पाना प्रैशर कुकर साड़ी तो भागा वाली जी हैगी है साड़ी धर्मपत्नी साड़ी आधारशील कह लो कुछ भी कह लो वो साढ़े उन्होंने गलती यमदूत मिल गया नॉन वेज वाला वो देवी की है ना उन्होंने नॉन वेज खाना तो ना किनू खान देना अभी तो कितने विआह फंक्शन से जाइए ना प्लेट ले रही कही अज मेरी चलनी है तो तुम मेरे ना रोटी खानी पैनी मैं तुम्हारे ना नहीं खानी तुम मेरे ना खानी पैनी वो कहते सारी दुनिया को तुम खवाते हो कोई आस्ट्रेलिया वाला आया जी अज आया उन्होंने खवाया कहते अज तक तुम मैंने कभी कोई चीज़ बनाया खवाई है। फिर मैं उन्होंने आंसर दिता जी असी असली चीज़ा लोगों को खवाई दी नकली चीज़ा नहीं खवाई दी कहते सू पनीर ही खवा दो मीट मुर्गा ना पाओ जो पनीर बना के खवा दो प्याज लसन अदरक हरी मिर्च कहता है पावांगे नमक सूप हुंदा ना वो फिका ना रवे थोड़ा पानी च फ्लेवर रवे हर एक चीज़ हैगी जी इहदी हल्दी हुण इहनू आपां पहलां करांगे गरम भाजी। इह केजी दे हिसाब नाल नहीं हुंदा इह जिहड़े खरोड़े हुंदे ना पर पीस दे हिसाब नाल हुंदे आ ते तकरीबन इहदे विच असीं इक शॉट दे विच 50 तों 55 पीस आंदे जी इहदे इह सारा दिन उपर ही रहिंदा बेचारा थले नहीं जांदा। इक लोड आपां मॉर्निंग अज बना लिया है ते दूजा लोड इह हैगा जी हुण इहनू वी तकरीबन 2-2.5 घंटे लगणे। सर इक वार हिला के दिखाइए जी हुण जिहड़े तुसीं कह रहे सी कट लाए आ पीस नूं हां जी उहदे विच जिहड़ा हैगा इह सारा रच जाणा देख लो तुसीं चेक कर सकदे हो। हल्दी वी जिहड़ी चीज़ हैगी साडी बॉडी वास्ते एंटीसेप्टिक कह लो कुछ वी कह लो अच्छा सर्दियाँ कहने ना पा के दूजे हल्दी पा के पीओ शरीर लिए वधिया ये भी साढ़े चीज़ की खुराक हैगी। इनू भाजी तुम कूकर वेख लो 40 लीटर का कूकर है जे तो समान है जे तुहाडे सामने पाया जे आपां 55 करोड़े पाए जे गिनती ते इनू इट विल टेक टाइम तकरीबन पहली विसल आने लगे इनू 1.25 घंटा तो 1 घंटा लगता 45 to 50 मिनट्स लगते जे फिर 50 मिनट्स तो बाद अभी तुम दसाएंगे नैक्सट स्टैप की हूँ सू वेट करनी पेगी 50 मिनट कीमा नान वो कि तैयार की जाती है तुम दसाएंगे तो वो की इंग्रीडियंट्स पैंते हैं। सब तो पहले असं लाँगे भाजी अपना प्याज किन्वानिटी भाजी है 10 किलो प्याज पेगा तो 10 किलो मटन कीमा पेगा जी ये टेस्ट ज्यादा डिवेलप होया है मटन की रेयर हैगी है कि बनानी नहीं आती ज्यादा। मैं 3री जनरेशन है जी जरा इसे काम से असं मैं काम करते पे हाँ मेरे दादा जी ने शुरू किया हलवाई का काम फिर उस तो बाद मेरे पिता जी ने किया कंटिन्यू मटन का नॉन वेज फाउंडर उही ने 70 की लाइन जो उन्होंने शुरू किया 93 मैं उन्होंने ज्वाइन किया 96 तो मैं इंडिपेंडेंट रन कर रहे हैं जी। इतने यह साडा है जी मटन कीमा तुम क्वालिटी चेक कर सकते हो प्योर रेड मीट है जी अच्छे कोई अपनी ऐसी फैट नहीं है जी बकरे की लोग सब जो वेस्टेज होंगी फैट होंगी सब मिक्स कर देंगे असं नहीं करते भाजी ठीक है प्योर मटन है जी 10 किलो मटन कीमे 10 किलो प्याज पाई भाजी हूँ ये असं पावे जी अपने मसाले सब तो पहले अं पावे अच्छे नमक हल्दी तो मोटे मसाले आने भाजी इलायची लौंग स्टार जी मोटी इलायची तेज पत्ता दालचीनी
ਮਸਾਲੇ ਘੱਟ ਹੀ ਪਾਣੇ ਆ ਜੀ ਆਪਣਾ ਮਟਨ ਦਾ ਟੇਸਟ ਦੇਣਾ ਮਸਾਲਿਆਂ ਦਾ ਟੇਸਟ ਨਹੀਂ ਦੇਣਾ ਹੁਣ ਇਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਵਿੱਚ ਆਪਣਾ ਲਸਣ ਅਦਰਕ ਦੀ ਪੇਸਟ ਦਾਦਾ ਜੀ ਨੇ ਸਾਡਾ ਕੰਮ ਕੀਤਾ ਦਰਬਾਰ ਸਾਹਿਬ ਦੇ ਸਾਹਮਣੇ ਪਹਿਲਾਂ ਹਲਵਾਈ ਦਾ ਦੁੱਧ ਦਹੀਂ ਪੇੜੇ ਲੱਸੀ ਜਿਹੜਾ ਉਸ ਵੇਲੇ ਟਾਈਮ ਹੁੰਦਾ ਜੀ ਬਿਫੋਰ 47 ਮੈਂ ਆਪਣੇ ਖਾਣੇ ਦੇ ਵਿੱਚ ਭਾਅ ਜੀ ਅਸੀਂ ਲਾਲ ਮਿਰਚ ਯੂਜ਼ ਨਹੀਂ ਕਰਦੇ ਗੇ ਅਸੀਂ ਸਿਰਫ ਆਪਣੀ ਹਰੀ ਮਿਰਚ ਯੂਜ਼ ਕਰੀ ਉਸ ਤੋਂ ਬਾਅਦ ਪਿਤਾ ਜੀ ਨੇ ਫਿਰ ਉਹਨਾਂ ਨੂੰ ਜੁਆਇਨ ਕੀਤਾ 70 ਦੇ ਵਿੱਚ ਦਾਦਾ ਜੀ ਡੈਥ ਤੋਂ ਬਾਅਦ ਉਹਨਾਂ ਨੇ ਆਪਣਾ ਹਲਵਾਈ ਦਾ ਕੰਮ ਚੇਂਜ ਕਰਕੇ ਮਟਨ ਦਾ ਨੌਨ ਵੈਜ ਦਾ 70 ਦੇ ਵਿੱਚ ਸ਼ੁਰੂ ਕੀਤਾ ਪਾਪਾ ਹੁਣ ਇਹੀਓ ਸਾਰੇ ਇੰਗਰੀਡੀਐਂਟਸ ਹੈਗੇ ਜੇ ਹੋਰਿਆਂ ਦੇ ਵਿੱਚ ਕੋਈ ਸੀਕਰੇਟ ਜਾਂ ਕੁਝ ਹੋਰ ਕੁਛ ਨਹੀਂ ਜੇਗਾ ਅਸੀਂ ਲੋਕਾਂ ਨੂੰ ਮਟਨ ਕੀਮਾ ਖਵਾਉਣਾ ਮਸਾਲੇ ਥੋੜਾ ਨਾ ਖਵਾਉਣੇ ਲੋਕੀ ਤੁਹਾਨੂੰ ਤੜਕੇ ਵਾਲੀਆਂ ਚੀਜ਼ਾਂ ਖਵਾਉਣਗੇ ਅਸੀਂ ਇਹ ਤੜਕੇ ਤੋਂ ਬਿਨਾਂ ਪਿਆਜ਼ ਦੇ ਮਸਾਲਿਆਂ ਵਿੱਚ ਭੁੰਨ ਕੇ ਹੀ ਬਸ ਖਵਾਈਦਾ ਲੋਕਾਂ ਨੂੰ ਕਹਿੰਦੇ ਨਾ ਭਾਜੀ ਤੇਰਾ ਕੁੱਟ ਕੁੱਟ ਕੇ ਕੀਮਾ ਬਣਾ ਦੇਣਾ ਜਿੱਦਾਂ ਕੁੱਟਣ ਲੱਗਿਆ ਟਾਈਮ ਲੱਗਦਾ ਨਾ ਇੱਦਾਂ ਇਹਨੂੰ ਕੀਮੇ ਨੂੰ ਬਣਾਉਣ ਲੱਗਿਆ ਕੀਮਾ ਬਣਾਉਣ ਲੱਗਿਆ ਟਾਈਮ ਲੱਗਦਾ ਭਾਜੀ ਇਹਦੇ ਇੰਗਰੀਡੀਐਂਟਸ ਪੈ ਗਏ ਜੋ ਪੈਣੇ ਹੁਣ ਇਹਨੂੰ ਆਪਾਂ ਮਿਕਸਿੰਗ ਕਰਕੇ ਬਸ ਅਸੀਂ ਭੁਨਾਈ ਕਰਨੀ ਭਾਜੀ ਪ੍ਰੋਸੈਸ ਹੈਗਾ ਤਕਰੀਬਨ 2-3 ਘੰਟੇ ਦਾ ਇਹ ਸਾਡੇ ਹੁਣ ਤੁਸੀਂ ਦੇਖ ਰਹੇ ਹੋ ਪ੍ਰੈਸ਼ਰ ਆਪਾਂ ਸੀਡੀਆ ਦੀ ਪਿੱਛੇ ਕਰਦੀ ਹੋਈ ਹੈ ਗੈਸ ਸਾਰੀ ਨਿਕਲ ਗਈ ਹੋਈ ਹੈ ਹੁਣ ਇਹਨੂੰ ਖੋਲ ਕੇ ਵੇਖਦੇ ਆਪਣਾ ਪਿਟਾਰਾ ਸਾਡੇ ਖਰੋੜੇ ਸਾਨੂੰ ਕੀ ਕਹਿਣਾ ਚਾਹੁੰਦੇ ਨੇ ਆਵਾਜ਼ਾਂ ਮਾਰਦੇ ਪਏ ਜੀ ਸਭ ਤੋਂ ਭਾਜੀ ਪਹਿਲਾਂ ਚੈੱਕ ਕਰੋ ਆ ਕੇ ਇਹ ਜਿਹੜਾ ਘਿਓ ਹੋਇਆ ਸਾਡੇ ਸਾਹਮਣੇ ਆਪਾਂ ਚੀਜ਼ਾਂ ਪਾਈਆਂ ਜਿਹੜੀਆਂ ਪਾਈਆਂ ਕੋਈ ਅਜ ਆਰਟੀਫਿਸ਼ੀਅਲ ਕੋਈ ਚੀਜ਼ ਨਹੀਂ ਪਾਈ ਜਿੰਨਾ ਘਿਓ ਹੋਗਾ ਨਾ ਸਾਰਾ ਸਾਰਾ ਖਰੋੜਿਆਂ ਦਾ ਆਪਣਾ ਘਿਓ ਹੋਗਾ ਜੀ ਇਹੀਓ ਸਾਡੇ ਲਿਗਾਮੈਂਟਸ ਵਾਸਤੇ ਇਹੀਓ ਸਾਡੇ ਜੁਆਇੰਟਸ ਵਾਸਤੇ ਇਹੀਓ ਸਾਨੂੰ ਪਾਵਰ ਵਾਸਤੇ ਚਾਹੀਦਾ ਜੀ ਜਾਂ ਤੇ ਇਹ ਚੀਜ਼ਾਂ ਖਾ ਲਓ ਜਾਂ ਤੇ ਨਕਲੀ ਚੀਜ਼ਾਂ ਡਾਕਟਰ ਦੀਆਂ ਲਿਖੀਆਂ ਹੋਈਆਂ ਦਵਾਈਆਂ ਖਾ ਲਓ ਨੈਚੁਰਲ ਚੀਜ਼ ਨੈਚੁਰਲ ਹੀ ਹੁੰਦੀ ਜੇ ਹੁਣ ਅਸੀਂ ਦੇਖੀਏ ਆਪਣੇ ਸਾਡੇ ਖਰੋੜੇ ਆਹ ਹਾਂ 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 ਚੈੱਕ ਕਰੋ ਭਾਜੀ ਇਹਦੀ ਮਲਾਈ ਹੋਈ ਹੋਈ ਹੈ ਹਿੰਦੀ ਜਿਹਨੂੰ ਪਾਇਆ ਕਹਿੰਦੇ ਆ ਪੰਜਾਬੀ ਜਿਹਨੂੰ ਖਰੋੜਾ ਕਹਿੰਦੇ ਆ ਇੱਥੇ ਲੋਕੀ ਸਾਡੇ ਰੋਟੀ ਨਾਲ ਖਾਣਾ ਪਸੰਦ ਕਰਦੇ ਉੱਥੇ ਰੋਟੀ ਨਾਲ ਨਹੀਂ ਖਾਂਦੇ ਉਹ ਉਦਾਂ ਲੈਂਦੇ ਆਪਣਾ ਆਪਣਾ ਕਲਚਰ ਹੈ ਨਾ ਆਪਣਾ ਆਪਣਾ ਟੇਸਟ ਹੈ ਤੁਹਾਨੂੰ ਠੀਕ ਹੋ ਗਿਆ ਛੋਟਾ ਖਰੋੜਾ ਤੇ ਵੱਡਾ ਖਰੋੜਾ ਇਹ ਛੋਟੇ ਵੱਡਾ ਨਹੀਂ ਹੁੰਦਾ ਇਹ ਅਗਲਾ ਖਰੋੜਾ ਹੈਗਾ ਅਗਲੇ ਪੈਰ ਦਾ ਹੈਗਾ ਜਿਹਦੀ ਪੂਰੀ ਹੱਡੀ ਹੈਗੀ ਪੂਰਾ ਮਾਸ ਹੈਗਾ ਜਿਹੜਾ ਪਿਛਲਾ ਹੁੰਦਾ ਉਹਦੀ ਅੱਧੀ ਹੱਡੀ ਹੁੰਦੀ ਅੱਧਾ ਮਾਸ ਹੁੰਦਾ ਮਾਸ ਛੱਡ ਦਿੰਦੀ ਹੈ ਜਿਵੇਂ ਤੁਸੀਂ ਵੇਖੋ ਛੱਡ ਚੁੱਕੇ ਬਣ ਚੁੱਕੇ ਹੋਏ ਪੂਰੇ ਬਚਪਨ ਭਾਜੀ ਸਾਡਾ ਤੇ ਇਹਨਾਂ ਕਰਛੀਆਂ ਪਤੀਲਿਆਂ 'ਚ ਹੀ ਲੰਘਿਆ ਜੇ 81 ਦਾ ਮੇਰਾ ਬਰਥ ਜੇ ਤੇ 93 ਦੇ ਵਿੱਚ ਮੈਂ ਪਾਪਾ ਨੂੰ ਜੁਆਇਨ ਕਰ ਲਿਆ ਸੀ 3 ਸਾਲ ਉਹਨਾਂ ਕੋਲ ਆਪਣੀ ਟ੍ਰੇਨਿੰਗ ਲਿੱਤੀ ਹੈ ਤੇ 96 'ਚ ਉਹਨਾਂ ਨੇ ਮੈਨੂੰ ਕਹਿਤਾ ਜੀ ਹਾਂ ਵੀ ਬੇਟਾ ਹੁਣ ਤੁਸੀਂ ਆਪਣਾ ਆਪਣਾ ਕੰਮ ਕਰੋ ਤੇ 96 ਤੋਂ ਲੈ ਕੇ ਅੱਜ ਤੱਕ ਦੀ ਮਾਰੇ ਕਿਰਪਾ ਹੌਲੀ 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 ਮਾਰੇ ਦਾ ਆਸ਼ੀਰਵਾਦ ਮਿਲਿਆ ਸਾਰੇ ਭਰਾਵਾਂ ਦਾ ਪਿਆਰ ਮਿਲਿਆ ਗਾਕਾਂ ਦਾ ਪਿਆਰ ਮਿਲਿਆ ਅੱਜ ਇੱਥੋਂ ਤੱਕ ਪਹੁੰਚ ਗਏ ਭਾਜੀ ਪਹਿਲਾਂ ਹੀ ਕੀਮਾ ਕਰਾ ਕੇ ਲੈ ਕੇ ਆਈਦੇ ਜੀ ਆਪ ਕੋਲ ਖੜੇ ਹੋ ਕੇ ਐ ਨਹੀਂ ਕਿ ਫੋਨ ਕਰਤਾ ਕਿ ਹਾਂਜੀ ਜੀ ਕੀਮਾ ਭੇਜ ਦਿਓ ਨਾ ਆਪ ਕੋਲ ਖੜੇ ਹੋ ਕੇ ਭਾਜੀ ਲੋਕਾਂ ਦਾ ਪਿਆਰ ਹੀ ਇੰਨਾ ਮਿਲਦਾ ਸੀ ਜਿੱਦਾਂ ਇੱਦਾਂ ਲੋਕੀ ਡਿਮਾਂਡ ਕਰਦੇ ਅਸੀਂ ਇਹ ਚੀਜ਼ ਖਾਣੀ ਹੈ ਅਸੀਂ ਉਦੋਂ ਉਹਨਾਂ ਨੂੰ ਬਣਾ ਕੇ ਦੇ ਦਿੱਤੀ ਸਭ ਤੋਂ ਵੱਡੀ ਗੱਲ ਹੈ ਭਾਜੀ ਤੁਸੀਂ ਇਹ ਭਾਂਡਾ ਦੇਖੋ ਪਿੱਤਲ ਦਾ ਭਾਂਡਾ ਹੈਗਾ ਇਹ 'ਚ ਬਣਾਉਣ ਦਾ ਮਜ਼ਾ ਹੀ ਵੱਖਰਾ ਅਤੇ ਖਾਣ ਦਾ ਸਵਾਦ ਹੀ ਵੱਖਰਾ ਡਿਸ਼ ਦਾ ਟੇਸਟ ਹੀ ਵੱਖਰਾ ਆਉਂਦਾ ਇਹਦੇ ਭਾਜੀ ਭਾਂਡੇ ਦੇ ਬੜੇ ਫਾਇਦੇ ਹੁੰਦੇ ਆ ਜਿਹੜਾ ਅੰਦਰ ਕਲੀ ਫਿਰਦੀ ਹੈ ਜਿਹਨੂੰ ਆਪਾਂ ਕਹਿੰਦੇ ਪੰਜਾਬੀ ਦੇ ਵਿੱਚ ਉਹਦਾ ਬੜਾ ਫਾਇਦਾ ਹੁੰਦਾ ਸੋਦਾ ਉਹਦੀ ਚਮਕ ਵੱਖਰੀ ਬਣਦੀ ਹੈ ਸਵਾਦ ਵੱਖਰਾ ਬਣਦਾ ਫਲੇਵਰ ਉਹਦਾ ਵੱਖਰਾ ਆਉਂਦਾ ਭਾਜੀ ਹਰ ਮਾਂ ਪਿਓ ਦਾ ਸੁਪਨਾ ਹੁੰਦਾ ਜੀ ਮੈਂ ਆਪਣੇ ਬੱਚੇ ਨੂੰ ਵੱਧ ਤੋਂ ਵੱਧ ਚੰਗੀ ਸਿੱਖਿਆ ਦੇ ਸਕਾਂ ਚੰਗੀ ਗਾਈਡਲਾਈਨ ਦੇ ਸਕਾਂ ਪੁੱਤ ਕਪੂਤ ਹੋ ਸਕਦੇ ਮਾਪੇ ਕਮਾਪੇ ਨਹੀਂ ਹੋ ਸਕਦੇ ਗੇ ਭਾਜੀ ਸਾਨੂੰ ਝਿੜਕਾਂ ਵੀ ਪਈਆਂ ਚੀਜ਼ਾਂ ਉਹਨਾਂ ਨੇ 3 ਸਾਲ ਦੀ ਮੈਨੂੰ ਟ੍ਰੇਨਿੰਗ ਵੀ ਦਿੱਤੀ ਹੈ ਹੁਣ ਤੁਹਾਨੂੰ ਕੀ ਦਿਖਾਈਏ ਕੜੇ ਲੱਗੇ ਹੋਏ ਆ ਖੋਂਚੇ ਤੁਸੀਂ ਹੱਥਾਂ 'ਤੇ ਵੇਖ ਕੇ ਆਪੇ ਵੇਖ ਸਕਦੇ ਹੋ ਕਿ ਹਾਂਜੀ ਕੀ ਕੁਛ ਹੋਇਆ ਹੈ ਕੀ ਕੁਛ ਨਹੀਂ ਹੋਇਆ ਉਹਨਾਂ ਨੇ ਸਿਖਾਇਆ ਹੀ ਹੈ ਤਾਂ ਹੀ ਅੱਜ ਇੱਥੇ ਪਹੁੰਚੇ ਹਾਂ ਨਾ ਕੁੱਟ ਖਾਧੀ ਹੁੰਦੀ ਨਾ ਝਿੜਕਾਂ ਪਈਆਂ ਹੁੰਦੀਆਂ ਧੋ ਸਕਦਾ ਜੀ ਸ਼ਾਇਦ ਅਸੀਂ ਕੀ ਪਤਾ ਕਿੱਥੇ ਹੋਣਾ ਜੀ ਅੱਜ ਕਿਹਾ ਚੀਜ਼ ਇੱਦਾਂ ਬਣਨੀ ਹੈ ਜੀ ਇੱਦਾਂ ਬਣਨੀ ਹੈ 3 ਸਾਲ ਉਹਨਾਂ ਦੇ ਨਾਲ ਜੁੜ ਕੇ ਚੀਜ਼ਾਂ ਸਿੱਖੀਆਂ ਅੱਜ ਮਾਰੇ ਕਿਰਪਾ ਨਾਲ ਆਪੇ ਅੱਗੇ ਵੱਧ ਗਏ ਜੀ ਅਸੀਂ ਇੱਕ ਵਾਰੀ ਮੈਂ ਪਿਤਾ ਜੀ ਦੇ ਨਾਲ ਆਪਣਾ ਇੱਥੇ ਕਰਦਾ ਪਿਆ ਸੀ ਕੰਮ ਤੇ ਉਹਨਾਂ ਨੇ ਕਿਸੇ ਦੇ ਮੈਰਿਜ ਫੰਕਸ਼ਨ ਤੇ ਜਾਣਾ ਸੀ ਮੈਂ ਘਰੋਂ ਲੇਟ ਹੋ ਗਿਆ ਤੇ ਦੁਕਾਨਦਾਰੀ ਲੇਟ ਹੋ ਗਈ ਤੇ ਉਹਨਾਂ ਨੇ ਮੈਨੂੰ ਝਿੜਕਾਂ ਦਿੱਤੀਆਂ ਮੈਨੂੰ ਗੁੱਸਾ ਆਇਆ ਮੈਂ ਲੱਗੀ ਲਗਾਈ ਦੁਕਾਨ ਛੱਡ ਕੇ ਭਾਜੀ ਮੈਂ ਕਿਹਾ ਤਾਂ ਮੈਂ ਕੰਮ ਨਹੀਂ ਸਿੱਖਣਾ ਨਾ ਮੈਂ ਕਰਨਾ ਮੈਂ ਅਬਰੋਡ ਜਾਣਾ ਮੈਂ 2 ਸਾਲ ਭਾਜੀ ਅਬਰੋਡ ਲਾ ਗਿਆ ਲੇਕਿਨ ਜੋ ਚੀਜ਼ਾਂ ਉੱਥੇ ਵੇਖੀਆਂ ਫਿਰ ਅਕਲ ਆਈ ਨਹੀਂ ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਇੱਥੇ ਚੰਗੇ ਅਸੀਂ ਉੱਥੇ ਨਹੀਂ ਫਿਰ ਭਾਜੀ ਮੈਂ ਸਾਰਾ ਘਰ ਛੱਡ ਕੇ ਆਪਣਾ ਸਿੰਗਾਪੁਰ ਤੋਂ ਫਿਰ ਵਾਪਸ ਆ ਗਿਆ ਨਹੀਂ ਭਾਜੀ ਅਸੀਂ ਸਿੰਗਾਪੁਰ ਦਾ ਟੈਗ ਨਹੀਂ ਲੈਣਾ ਅਸੀਂ ਆਪਣੇ ਪਿਓ ਦਾ ਟੈਗ ਲੈਣਾ ਜਿਹਨੇ ਸਾਨੂੰ ਡੰਡਾ ਧਾ ਕੇ ਕੰਮ ਸਿਖਾਇਆ ਹੁਣ ਤੁਹਾਨੂੰ ਆਪਾਂ ਫਰਾਈਪੈਨ 'ਚ ਲਾ ਕੇ ਦਿਖਾਉਣਾ ਭਾਜੀ ਇਹ ਫਰਾਈਪੈਨ 'ਚ ਕਿੱਦਾਂ ਲੱਗਦੇ ਇਹਨਾਂ ਨੂੰ ਤੜਕਾ ਕਿੱਦਾਂ ਲੱਗਦਾ ਲਓ ਭਾਜੀ ਹੁਣ ਤੁਹਾਨੂੰ ਇਹੀ ਬਣਾਉਣ ਲੱਗੇ ਜੇ ਸੱਚੀ ਕਹਾਣੀ ਦੱਸਣ ਲੱਗੇ ਜੇ ਖਾਂਦੇ ਰਹੋ ਖਰੋੜੇ ਤੇ ਬਣੇ ਰਹੋ ਘੋੜੇ ਇਹੋ ਜਿਹੀ ਖੁਰਾਕ ਹੈਗੀ ਜੇ ਘੋੜੇ ਤੋਂ ਵੱਧ ਕੋਈ ਨਹੀਂ ਜੇ ਦੌੜਦਾ ਖਰੋੜਾ ਖਾ ਕੇ ਦੜ ਜਾਂਦੀ ਪਾਵਰ ਆਈ ਨਹੀਂ ਹੈ ਤੁਸੀਂ ਜਿੱਥੇ ਮਰਜ਼ੀ ਦੌੜੇ ਫਿਰੋ ਕਦੇ ਤੁਹਾਨੂੰ ਥਕਾਵਟ ਨਹੀਂ ਜੇ ਮਹਿਸੂਸ ਹੋਣੀ ਸਭ ਤੋਂ ਪਹਿਲਾਂ ਪਾਵਾਂਗੇ ਭਾਜੀ ਇਹ ਆਪਣੀ ਅਦਰਕ ਥੋੜ੍ਹੀ ਜਿਹੀ ਹਰੀ ਮਿਰਚ ਤੇ ਇਹ ਚੌਪ ਲਸਣ ਥੋੜ੍ਹਾ ਜਿਹਾ ਪਰ ਸਰ ਤੜਕੇ ਵਿੱਚ ਵੀ ਤੁਸੀਂ ਜ਼ਿਆਦਾ ਮਸਾਲੇ ਵਗੈਰਾ ਕੁਛ ਨਹੀਂ ਡਾਲਿਆ ਤੁਹਾਡੇ ਸਾਹਮਣੇ ਭਾਜੀ ਪਾਣਾ ਹੀ ਆਈ ਤੁਹਾਨੂੰ ਪਹਿਲੀ ਗੱਲ ਦੱਸੀ ਹੈ ਸੋਦਾ ਖਵਾਉਣਾ ਮਸਾਲੇ ਨਹੀਂ ਖਵਾਉਣੇ ਤਾਂ ਕਿ ਤੁਸੀਂ ਬਾਅਦ ਚੋ ਸਾਡੀ ਛਾਤੀ ਸੜਨ ਦੀ ਹੈ ਸਾਨੂੰ ਇਹ ਹੁੰਦੇ ਆ ਉਹ ਕੰਮ ਨਹੀਂ ਕਰਨਾ ਹਰ ਇੱਕ ਚੀਜ਼ ਲਾਈਟ ਹੀ ਰੱਖਣੀ ਜਿਵੇਂ
ਸਿਰਫ ਖਰੋੜਾ ਚੁੱਕ ਕੇ ਇਹਦੇ ਵਿੱਚ ਪਾਇਆ ਜੀ। ਹੱਥ ਲਾਣ ਦਾ ਇਹਨਾਂ ਪਾਵਰ ਹੈਗਾ ਕਿ ਉਂਗਲਾਂ ਜੁੜਦੀਆਂ ਵੀ ਆ। ਜੇ ਤੁਸੀਂ ਇਹ ਚੀਜ਼ ਖਾਓਗੇ ਤੁਹਾਡੀਆਂ ਹੱਡੀਆਂ ਕਿੱਦਾਂ ਜੁੜਨਗੀਆਂ ਤੁਸੀਂ ਆਪੇ ਹਿਸਾਬ ਨਾਲ। ਇਹਦਾ ਭਾਜੀ ਹੁੰਦਾ ਲਿਕੁਇਡ ਗ੍ਰੇਵੀ ਨਾਲ ਹੀ ਜਾਂਦਾ, ਸ਼ੋਰਬਾ ਹਮੇਸ਼ਾ ਪਤਲਾ ਹੋਏਗਾ, ਗਾੜਾ ਨਹੀਂ ਹੋਏਗਾ। ਹਲਕਾ ਜਿਹਾ ਨਮਕ ਮਿਰਚੀ ਨਾਲ ਮਸਾਲੇ ਨਾਲ ਸੈੱਟ ਕਰਕੇ ਸਰਵ ਕਰ ਦੇਣਾ। ਗਰਮ ਮਸਾਲਾ, ਹਲਕੀ ਲਾਲ ਮਿਰਚ, ਨਮਕ ਧਿਆਨ ਨਾਲ ਪਾਉਣਾ ਜੇ। ਟਮਾਟਰ ਪਿਆਜ਼ ਉਹ ਚ ਵੀ ਪਿਆ, ਇਹਦੇ ਜਿਹੜਾ ਸ਼ੋਰਬਾ ਬਣਾਇਆ ਸੀ ਉਹ ਚ ਵੀ ਪਿਆ ਹੈ। ਗਾਰਨਿਸ਼ ਵਾਸਤੇ ਧਨੀਆ। ਦੇਖੋ ਭਾਜੀ ਹੁਣ ਤੁਹਾਡਾ ਕੀਮਾ ਭੁੰਨਣਾ ਸ਼ੁਰੂ ਹੋ ਗਿਆ ਹੈ ਜੀ। ਸਾਰੇ ਮਸਾਲੇ ਜੋ ਵੀ ਹੈ ਚੰਗੀ ਤਰ੍ਹਾਂ ਮਿਕਸ ਹੋ ਗਏ ਜੀ, ਪਾਣੀ ਜੋ ਵੀ ਹੈ ਸਾਰਾ ਸੁੱਕ ਗਿਆ ਹੈ ਜੀ। ਹੁਣ ਇਹਦੀ ਸਭ ਤੋਂ ਵੱਡੀ ਗੱਲ ਦੇਖੋ, ਜਦੋਂ ਆਪਾਂ ਪਾਇਆ ਸੀ ਕੀਮਾ, ਪਾਇਆ ਸੀ ਪਿਆਜ਼, ਪਾਇਆ ਸੀ, ਕਿੰਨਾ ਵੱਡਾ ਹੋਇਆ, ਕਿੰਨਾ ਰਹਿ ਗਿਆ? ਅੱਧੇ ਨਾਲੋਂ ਵੀ ਘੱਟ, ਉਹ ਵੀ ਨਹੀਂ ਰਹਿ ਗਿਆ ਭਾਜੀ। ਹੁਣ ਇਹ 'ਚ ਪਾਵਾਂਗੇ ਭਾਜੀ ਆਪਾਂ ਗਰਮ ਮਸਾਲਾ। ਗਰਮ ਮਸਾਲਾ ਕਿਸੇ ਵੀ ਚੀਜ਼ 'ਚ ਪਾਉਣਾ ਨਾ ਲਾਸਟ 'ਤੇ ਪਾਉਣਾ, ਤਾਂ ਕਿ ਉਹਦੀ ਖੁਸ਼ਬੂ ਬਰਕਰਾਰ ਰਹੇ। ਕਸਤੂਰੀ ਮੇਥੀ ਹੁਣ ਇਹਨੂੰ ਬਸ ਚੰਗੀ ਤਰ੍ਹਾਂ ਮਿਕਸ ਕਰਨਾ ਜੇ ਭਾਜੀ ਆਪਾਂ 15 ਤੋਂ 20 ਮਿੰਟ। ਲੋ ਜੀ ਆਇਆ ਜੀ ਅਸਲੀ ਡੋਲੇ ਛੋਲੇ, ਜਿਹੜੇ ਸਰਦਾਰ ਜੀ ਨੇ ਕੀਮਾ ਘੁੱਟ ਘੁੱਟ ਕੇ ਬਣਾਇਆ ਜੀ। ਭਾਜੀ ਇਹ ਵੇਖ ਲਓ ਡੋਲੇ ਅਤੇ ਸ਼ੋਲਡਰ ਅਤੇ ਟ੍ਰਾਈਸੈਪ, ਇਹ ਕੀਮੇ ਦੇ ਭੁੰਨ ਭੁੰਨ ਬਣੇ ਹੋਏ ਜੇ। ਜਿੰਨੇ ਭੈਣ ਭਰਾ ਨੇ ਬਣਾਉਣੇ ਜੇ ਉਹ ਇੱਥੇ ਆ ਜੇ, ਮੇਰੇ ਕੋਲ ਜਿੰਮ ਛੱਡ ਕੇ ਇੱਥੇ ਆ ਕੇ ਮਿਹਨਤ ਲਾ ਕਰੇ ਸਾਡੇ ਕੋਲ। ਐਵੇਂ ਨਹੀਂ ਜੇ ਬਣੇ ਕੀਮਾ ਭੁੰਨ ਭੁੰਨ ਕੇ, ਕੀਮਾ ਬਣਾ ਬਣਾ ਕੇ ਬਣੇ ਜੇ। ਐਵੇਂ ਨਾ ਕਿਸੇ ਨੂੰ ਕਿਹਾ ਦਿਓ ਕੀਮਾ ਬਣਾ ਦਾਂਗੇ, ਕੀਮਾ ਬਣਾਉਣਾ ਬੜਾ ਔਖਾ ਜੇ ਭਾਜੀ। ਅਤੇ ਸਾਡਾ ਕੀਮਾ ਤਿਆਰ ਜੇ। ਸਪੈਸ਼ਲ ਖਰੋੜਾ ਬੱਬੀ ਫਿਸ਼ ਐਂਡ ਚਿਕਨ ਕੋਰਨਰ ਦਾ ਇੱਕ ਪਲੇਟ ਖਰੋੜੇ ਜੇ ਭਾਜੀ। ਜੇ ਜੀ 2 ਪੀਸ ਖਰੋੜੇ ਹੁੰਦੇ ਜੇ, ਇਹਦਾ ਪ੍ਰਾਈਸ ਹੈਗਾ ਜੀ 400। ਅਤੇ ਸਾਡੀ ਲੋਕੇਸ਼ਨ ਹੈਗੀ ਜੀ ਬੱਬੀ ਫਿਸ਼ ਐਂਡ ਚਿਕਨ ਕੋਰਨਰ, ਕ੍ਰਿਸਟਲ ਚੌਂਕ, ਕੂਪਰ ਰੋਡ, ਅੰਮ੍ਰਿਤਸਰ ਜੀ।